ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗਗਨ ਤਮਾਮਾ ਵਾਜਿਓ ਪਰਿਓ ਨਿਸ਼ਾਨੈ ਕਾਉ ਖੇਤ ਜੋ ਮਾਂਡਿਓ ਸੂਰਮਾ ਆਵ ਜੂਜਨ ਕੋ ਜਾਉ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ ਜੋ ਤਾਉ ਪ੍ਰੇਮ ਖੇਲਣ ਕਾ ਚਾਉ ਸਿਰ ਧਾਰ ਤਨੀ ਗਲੀ ਮੇਰੀ ਇਤ ਮਾਰਗ ਪੈਰ ਤਰੀ ਜੈ ਸਿਰ ਦੀ ਜੈ ਕਾਣ ਨਾ ਕੀ ਜੈ ਇਤ ਮਾਰਗ ਪੈਰ ਤਰੀ ਜੈ ਸਿਰ ਦੀ ਜੈ ਕਾਣ ਨਾ ਕੀ ਜੈ ਬੇਸ਼ੁਮਾਰ ਅਥਾ ਅਗਣਤ ਅਤੁਲੈ ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ ਧੰਨ ਧੰਨ ਸਾਹਿਬੇ ਕਮਾਲ ਜਾਗਤ ਜੋਤ ਸਰਵੇ ਕਾਇਨਾਤ ਦੇ ਮਾਲਕ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਗੁਰ ਤਗਦੀ ਸੁਭਾਇਮਾਨ ਚਵਰ ਸ਼ਤਰ ਤਖਤ ਦੇ ਮਾਲਕ ਦੀਨਾ ਬੰਧੂ ਭਗਤ ਵਛਲ ਕਰਨਾ ਨਿਧਾਨ ਕਲ ਜੁਗ ਕੇ ਰਾਖੇ ਗਿਆਨ ਨਾਮ ਬਾਣੀ ਕੇ ਬੋਹਿਤ ਪ੍ਰਤੱਖ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਦਰਬਾਰ ਦੇ ਅੰਦਰ ਬਹੁਤ ਸਮੇਂ ਤੋਂ ਗੁਰਸਿੱਖ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸੋ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਵਿੱਚ ਸਨਿਮਰ ਬੇਨਤੀ ਕਰੇ ਕਿ ਆਪਾਂ ਉਸ ਮਹਾਨ ਜਰਨੈਲ ਦੀ ਸ਼ਹਾਦਤ ਦਾ ਦਿਹਾੜਾ ਮਨਾ ਰਹੇ ਹਾਂ ਅਤੇ ਐਡਾ ਵੱਡਾ ਜਿਹੜਾ ਕੌਮੀ ਜਰਨੈਲ ਅਤੇ ਅਸੀਂ ਉਹਦੀ ਸ਼ਹਾਦਤ ਮਨਾਉਂਦੇ ਹੋਏ ਅਤੇ ਸਾਡੇ ਫਤਿਹ ਵਿੱਚ ਵੀ ਜਾਨ ਹੈ ਨਹੀਂ ਖਿਮਾ ਕਰਨੀ। ਅਸੀਂ ਇੰਨੇ ਅਵੇਸਲੇ ਹੋ ਗਏ ਕਿ ਅਸੀਂ ਫਤਿਹ ਬੁਲਾਉਣ ਵਾਸਤੇ ਵੀ ਸੋਚ ਰਹੇ ਹਾਂ ਖਿਮਾ ਕਰਨੀ। ਦਾਸ ਦੁਬਾਰਾ ਫਤਿਹ ਅਰਜ ਕਰ ਰਿਹਾ ਹੈ। ਸਰਬੱਤ ਮਾਈ ਭਾਈ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਧੰਤਾ ਦੇ ਯੋਗ ਹੋ ਜਿਨ੍ਹਾਂ ਨੂੰ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ
पूरे सतगुरां दी चरण शरण अंदर आउण दा सुभाग समा प्राप्त होया। अज दा जो समा चल रहा है गुरु प्यारिओ, जदों किसे नूं कहना होवे वी सतसंगत विच आ तां अगों की जवाब मिलदा वी जे समा होया तां जरूर आवांगे, खिमा करनी। क्यों? क्योंकि असीं अज दे ऐसे अजोके समें दे विच इन्ने मगन हो गए हाँ कि सानू सतसंगत करन वेले समा चाहिए है वी समा होवे साडे कोल। जदों साडे दुनियावी काम हुंदे है ना गुरु प्यारिओ, दुनियावी काम हुंदे है फिर साडे कोल खुला समा हुंदा है, बहुत खुला समा हुंदा है साडे कोल। ते जदों आउंदी है बाबे दी गल ते फिर साडे कोल समा मुक जांदा है, खिमा करनी। सो रहो विचार, मैं इस पासे वल नूं ना जावां। दास ने फतेह वास्ते दोबारा अर्ज तां कीती है गुरु प्यारिओ, क्योंकि जे फतेह विच ढिल होवे ना, धन गुरु कलगीधर पातशाह जी दे बड़े करड़े शब्द ने, बहुत करड़े शब्द ने, विस्थार विच ना जावां। बस केवल इतनी क बेनती करां, पहली बेनती तां इह है मेरियां भैणां ते मातावां दे चरणां विच कि जिहड़ियां मेरियां भैणां ते मातावां कुछ गल्लां दे विच मगन ने, वह थोड़ा जिहा ध्यान दिओ जिस पासे नूं आपां जुड़े हां। क्यों? क्योंकि पहलां तां सानूं मुश्किल नाल समां मिलदा गुरु की हजूरी विच आउण दा, ते फिर जे इत्थे आ के भी आपां लाहा ना लै के गए, खिमा करनी किते घाटे वाला सौदा ना हो जाए। सो इस करके धन गुरु गोबिंद सिंह महाराज फतेह दी बाबत ये जो एक बार भाई मनी सिंह जी ने बेनती की सी कलगीधर पातशाह जी नूं, विशा अपना शहादते है बाबा दीप सिंह जी दे, आपां उस पासे वल नूं जाणा है। जे फतेह दा जवाब चढ़दी कला विच आ गया हुंदा ते दास इस पासे वल नूं ना तुरदा, दास पहली खिमा मंगदा। धन गुरु कलगीधर पातशाह जी नूं भाई मनी सिंह जी ने वचन कीता सी, महाराज फतेह बुलाउण दा महात्म की है, पढ़ो जिहड़े बोल ने। भाई मनी सिंह जू को फतेह को वरतांत ब्रिंद, आप मुखारबिंद नाथ जू सुनायो है। धन गुरु कलगीधर पातशाह जी ने वचन सुनाए सी भी भाई मनी सिंह ये तैनू दसन लगे हैं फतेह का महात्म, जरा सुन लै ध्यान नाल, विस्थार विच नहीं जाना, केवल अखीरली पंक्ति आप नाल सांझी करन लगे हैं। समा अपने कोले थोड़ा है, खेमा करनी, थोड़ा नहीं बहुत समा है, बुलारे दे कोल बहुत कुछ है, पर समा सब तो वध कीमती है गुरु प्यारिओ। इहदा भाव यह नहीं कि मैं लग्या तो मैनू समा बहुत चाहिए, नहीं गुरु प्यारिओ, स्टेजां दीआं अपनीआं मजबूरियां हुंदीआं ने, जे समा जिहड़ा समा नियत हो जाए बुलारे वास्ते उस समय विच रहना वाजिब हुंदा है। सो इस करके रहो विचार, अखीरली पंक्ति दास ये सांझी करदा आप जी नाल, महाराज कहन लगे जेड़े फतेह विच पहल करदे आ उहनां नूं महात्म अलग है, जेड़े बराबरता दे रसीले बोल विच बोलदे आ उहनां लई महात्म अलग है, जेड़े ढिला जा बोलदे आ उहनां लई अलग है, जेड़े बिल्कुल नहीं बोलदे उहनां लई गल मैं आप जी नाल सांझी करन लग्गिआ। उह की है? महाराज ने महात्म दित्ते फतेह बुलाउण वालिआं नूं अलग अलग, ते जदों आई ना बुलाउण वालिआं दी गल, महाराज कहिंदे उहनां लई पंज रखीआं होईआं ने। सिख कहन लगे महाराज जिन्हां ने फतेह बुलाई उन्हां लई भी इक महात्म, जिन्हां ने कबूल लई उन्हां लई भी इक महात्म, जिन्हां ने ढिल्ली जी फतेह बुलाई उन्हां लई भी इक महात्म, जिन्हां ने नहीं बुलाई उन्हां लई पंज रख ले। ये की गल है? महाराज कहन लगे उन्हां लई पंज महात्म नहीं, उन्हां लई पंज सजावां रख लईआं ने। कहन लगे ध्यान नाल सुन लो, पहली गल पात की, महाराज कहन लगे मेरी निगाह दे विच ओ पातकी तो भाव पापी है जिन्हें फतेह नहीं बुलाई, खिमा करनी, मेरे नहीं गुरु कलगीधर पातशाह दे बोल ने। पातकी दूसरा है पिछै हो, मेरी उस सिख वल सदा ही पिठ रहेगी जिहड़ा फतेह विच नहीं बोलदा।
ਪਾਤ ਕੀ ਪਿਛੈ ਹੋ। ਤੀਸਰਾ ਮੂੜ, ਮੂੜ ਤੋਂ ਭਾਵ ਮੂਰਖ ਹੈ ਮੇਰੀ ਨਿਗਾਹ ਦੇ ਵਿੱਚ, ਭਾਵੇਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਸਿਆਣਾ ਕਹਾਈ ਜਾਵੇ, ਪਰ ਗੁਰੂ ਕਹਿੰਦਾ ਹੈ ਮੇਰੀ ਨਿਗਾਹ ਦੇ ਵਿੱਚ ਉਹ ਸਿੱਖ ਸਿੱਖ ਨਹੀਂ ਮੂਰਖ ਹੈ। ਇਹ ਤੀਸਰੀ ਸਜ਼ਾ ਦਿੱਤੀ ਮਹਾਰਾਜ ਨੇ, ਪਾਤ ਕੀ ਪਛੈ ਹੋ ਮੂੜ, ਚੌਥੀ ਮੂਏ। ਮਹਾਰਾਜ ਕਹਿਣ ਲੱਗੇ ਉਹ ਸਿੱਖ ਮੇਰੇ ਕੰਨੀ ਤੋਂ ਮਰ ਗਿਆ ਹੈ, ਜਿਹਨੇ ਫਤਿਹ ਵਿੱਚ ਬੋਲਣ ਲਈ ਕਸ਼ਟ ਨਹੀਂ ਕੀਤਾ ਨਾ। ਕਹਿਣ ਲੱਗੇ ਮੇਰੀ ਨਿਗਾਹ ਦੇ ਵਿੱਚ ਉਹ ਸਿੱਖ ਮਰ ਗਿਆ। ਪਾਤ ਕੀ ਪਿਛੈ ਹੋ ਮੂੜ ਮੂਏ। ਪੰਜਵੀਂ ਕਹਿੰਦੇ ਹੈ ਸੋ ਲੁਠਾਇਓ ਹੈ, ਉਹ ਸ਼ੁਭ ਗੁਣਾਂ ਕੰਨੀ ਤੋਂ ਲੁੱਟਿਆ ਗਿਆ, ਉਹਦੇ ਕੋਲ ਸ਼ੁਭ ਗੁਣ ਲੁੱਟੇ ਗਏ ਹੈ। ਇਹ ਪੰਜ ਸਜਾਵਾਂ ਉਹਨਾਂ ਲਈ ਰੱਖੀਆਂ ਹੈ ਗੁਰੂ ਪਿਆਰੇ, ਉਹ ਜਿਹੜਾ ਫਤਿਹ ਵਿੱਚ ਬੋਲਦਾ ਨਹੀਂ। ਆਮ ਕਰਕੇ ਅਸੀਂ ਕੀ ਕਰਦੇ ਹਾਂ, ਮੈਂ ਵਿੱਚ ਹੀ ਹਾਂ, ਮੈਂ ਆਪਣੇ ਆਪ ਨੂੰ ਬਾਹਰ ਰੱਖ ਕੇ ਨਹੀਂ ਕਹਿ ਰਿਹਾ। ਜਦੋਂ ਆਪਾਂ ਕਿਸੇ ਸਮਾਗਮਾਂ 'ਚ ਬੈਠੇ ਹੁੰਦੇ ਹਾਂ ਨਾ, ਜਦੋਂ ਆਪਾਂ ਸੰਗਤ 'ਚ ਬੈਠੇ ਹੁੰਦੇ ਹਾਂ, ਉਦੋਂ ਕੀ ਸੋਚਦੇ ਹਾਂ ਵੀ ਫਤਿਹ ਬਣਾਉਣ ਵਾਲਾ ਫਤਿਹ ਬੁਲਾ ਰਿਹਾ, ਕੋਈ ਗੱਲ ਨਹੀਂ, ਬਾਕੀ ਬੋਲ ਪੈਣਗੇ, ਮੇਰੀ ਆਵਾਜ਼ ਨਾਲ ਕਿਹੜਾ ਜ਼ਿਆਦਾ ਪਤਾ ਲੱਗਣਾ ਜੇ ਮੈਂ ਨਹੀਂ ਬੋਲਣਾ। ਹੁਣ ਜੇ ਇਕੱਲਾ ਇਕੱਲਾ ਵਿਅਕਤੀ ਸੰਗਤ ਦਾ ਇਹ ਸੋਚਣ ਲੱਗੇ ਵੀ ਮੇਰੀ ਬੋਲਣ ਨਾਲ ਕਿਹੜਾ ਜ਼ਿਆਦਾ ਫਤਿਹ ਬੋਲੀ ਜਾਣੀ ਹੈ, ਨਹੀਂ ਗੁਰੂ ਪਿਆਰਿਓ, ਇਕੱਲੇ ਇਕੱਲੇ ਦੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲੱਗਦੀ ਹੈ। ਤੇ ਗੁਰੂ ਇਹ ਕਹਿੰਦਾ ਹੈ ਪਾਤ ਕੀ ਪਛੈ ਹੋ ਮੂੜ ਮੂਏ ਸੋ ਲੁਠਾਇਓ ਹੈ। ਮੇਰਾ ਤਾਂ ਕਹਿਣ ਦਾ ਗੁਰੂ ਪਿਆਰੋ ਇੰਨਾ ਕੁ ਭਾਵ ਹੈ ਕਿ ਇਹਨਾਂ ਪੰਜਾਂ ਸਜਾਵਾਂ ਤੋਂ ਆਪਾਂ ਬਚ ਜਾਈਏ, ਕਿਤੇ ਗੁਰੂ ਸਾਨੂੰ ਇਸ ਪੰਜਾਂ ਸਜਾਵਾਂ ਦਾ ਅਧਿਕਾਰੀ ਨਾ ਬਣਾ ਦੇ। ਇਸ ਡਰ ਤੋਂ ਮੈਂ ਆਪ ਜੀ ਨੂੰ ਬੇਨਤੀ ਕੀਤੀ ਹੈ, ਕਦੇ ਵੀ ਕੋਈ ਵੀ ਭਾਵੇਂ ਸਟੇਜ ਸਕੱਤਰ ਹੋਵੇ, ਭਾਵੇਂ ਕੋਈ ਵੀ ਬੁਲਾਰਾ ਹੈ, ਕੋਈ ਵੀ ਕਥਾਵਾਚਕ ਹੈ, ਰਾਗੀ ਹੈ, ਢਾਡੀ ਹੈ, ਪ੍ਰਚਾਰ, ਕੋਈ ਵੀ ਫਤਿਹ ਬੁਲਾਉਂਦਾ ਹੈ, ਤਾਂ ਉਸ ਵੇਲੇ ਗੱਜ ਕੇ ਫਤਿਹ ਬੁਲਾਇਆ ਕਰੋ, ਤਾਂ ਕਿ ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਆਪਣੀਆਂ ਹਾਜ਼ਰੀਆਂ ਲਵਾ ਲਈਏ। ਖਿਮਾ ਕਰਨੀ ਦਾਸ ਇਸ ਪਾਸੇ ਨੂੰ ਤਾਂ ਗਿਆ ਆਪ ਸਾਰੇ, ਕਿਉਂਕਿ ਜਿਹੜੀ ਗਲਤੀ ਜਦੋਂ ਨਾ ਪਤਾ ਹੋਵੇ ਉਦੋਂ ਹੋ ਜਾਏ ਕੋਈ ਗੱਲ ਨਹੀਂ, ਮੈਂ ਵੀ ਕਰਦਾ ਰਿਹਾ, ਮੈਂ ਆਪਣੀ ਗੱਲ ਮੁੱਖ ਰੱਖ ਕੇ ਕਹਿੰਦਾ। ਜਦੋਂ ਗਲਤੀ ਦਾ ਪਤਾ ਨਹੀਂ ਸੀ ਨਾ, ਰੱਜ ਰੱਜ ਕੇ ਗਲਤੀਆਂ ਕੀਤੀਆਂ, ਗਲਤੀਆਂ ਤਾਂ ਹੁਣ ਵੀ ਕਰਦੇ ਹਾਂ, ਪਰ ਇਹ ਗਲਤੀ ਕਰਦੇ ਰਹੇ ਹਾਂ। ਤੇ ਗੁਰੂ ਪਿਆਰਿਓ ਹੁਣ ਤੱਕ ਤਾਂ ਮਾਫ ਸੀ ਕਿਉਂਕਿ ਪਤਾ ਨਹੀਂ ਸੀ, ਅੱਜ ਤੋਂ ਬਾਅਦ ਗੁਰੂ ਦੇ ਇਸ ਬਚਨ ਨੂੰ ਜੇ ਇਹਨਾਂ ਨੇ ਸਮਝ ਲਿਆ ਤਾਂ ਮੁੜ ਕੇ ਫਤਿਹ ਵਿੱਚ ਗੁਰੂ ਪਿਆਰਿਓ ਕਦੇ ਢਿੱਲ ਨਾ ਹੋਵੇ, ਕਹਿਣ ਦਾ ਇੰਨਾ ਹੀ ਭਾਵ ਹੈ। ਸੋ ਆਓ ਆਪਾਂ ਜੋ ਦਿਹਾੜਾ ਮਨਾ ਰਹੇ ਹਾਂ, ਮਹਾਨ ਸ਼ਹੀਦ ਕੌਮੀ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਗੁਰੂ ਪਿਆਰਿਓ ਸ਼ਹਾਦਤ ਦੇ ਬਾਰੇ ਮੇਰੇ ਤੋਂ ਬਹੁਤ ਹੀ ਵਿਦਵਾਨ, ਮੇਰੇ ਤੋਂ ਬਹੁਤ ਹੀ ਸਿਆਣੇ ਔਰ ਸੂਝਵਾਨ ਵਿਦਵਾਨ ਆਪ ਜੀ ਨੂੰ ਮੁਖਾਤਬ ਹੋ ਕੇ ਗਏ ਹੈ। ਮੈਂ ਇੱਕ ਨਿਮਾਣਾ ਜਿਹਾ ਚਾਕਰ ਗੁਰੂ ਘਰ ਦਾ ਆਪ ਸਾਰਿਆਂ ਦੇ ਨਾਲ ਜਿਹੜੀਆਂ ਵਿਚਾਰਾਂ ਵਿਦਵਾਨ ਸਾਂਝੀਆਂ ਕਰਕੇ ਗਏ ਹੈ, ਇਤਿਹਾਸ ਆਪ ਸਾਰੇ ਸੁਣ ਚੁੱਕੇ, ਮੈਂ ਉਸ ਪਾਸੇ ਵੱਲ ਦੁਹਰਾਉਣ ਦੀ ਨਹੀਂ ਖੇਚਲ ਕਰਾਂਗਾ। ਦਾਸ ਇਹ ਖੇਚਲ ਕਰੇਗਾ ਕਿ ਸ਼ਹੀਦ ਕਹਿੰਦੇ ਕੀ, ਸ਼ਹੀਦ ਹੁੰਦਾ ਕੌਣ, ਸ਼ਹੀਦ ਬਣਦਾ ਕਿਵੇਂ। ਇਹ ਤਾਂ ਗੱਲਾਂ ਹਨ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਸ਼ਹੀਦ ਹੋਏ ਹੈ, ਪਰ ਸ਼ਹੀਦ ਕੌਣ ਹੋ ਸਕਦਾ ਹੈ, ਜਣਾ ਖਣਾ ਤਾਂ ਸ਼ਹੀਦ ਹੋ ਨਹੀਂ ਸਕਦਾ, ਕਿਸੇ ਵਿੱਚ ਐਸੀ ਕਸ਼ਿਸ਼ ਨਹੀਂ ਕਿ ਜਣਾ ਖਣਾ ਸ਼ਹੀਦ ਹੋ ਜਾਏ। ਇਹ ਤਾਂ ਕੋਈ ਵਿਰਲਾ ਹੈ ਜਿਹਦੇ 'ਤੇ ਕਿਰਪਾ ਹੈ, ਜਿਹਦੇ ਤੋਂ ਸੇਵਾ ਲੈਣੀ ਹੈ ਮੇਰੇ ਸ਼ਹਿਨਸ਼ਾਹ ਨੇ, ਪਰ ਉਹ ਵੀ ਹੈਨ ਵਿਰਲੇ ਨਾ ਹੀ ਘਣੇ, ਫੈਲ ਫੱਕੜ ਸੰਸਾਰ, ਉਹ ਉਹਨਾਂ ਦੀ ਗਿਣਤੀ ਸੰਸਾਰ ਵਿੱਚ ਬਹੁਤੀ ਨਹੀਂ ਹੁੰਦੀ। ਗੁਰੂ ਪਿਆਰੇ ਸ਼ਹੀਦ ਕੌਣ ਹੁੰਦਾ, ਗੁਰੂ ਪਿਆਰਿਓ ਜਿਸ ਵੀ ਇਨਸਾਨ ਦੇ ਅੰਦਰ ਪੰਜ ਗੁਣ ਹੋਣ ਉਹ ਕਿਹੜੇ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਵੀ ਫੁਰਮਾਨ ਕਰਦੇ ਹੈ ਆਪਣੀ ਰਚਿਤ ਬਾਣੀ ਦੇ ਅੰਦਰ, ਸਾਬਰ ਸਿਦਕ ਸ਼ਹੀਦ ਭਰਮ ਭਉ ਹੋਵਣਾ, ਇਹ ਪੰਜ ਗੁਣ ਜਿਹਦੇ ਵਿੱਚ ਹੁੰਦੇ ਹੈ।
ਸਭ ਤੋਂ ਪਹਿਲਾ ਗੁਣ ਹੈ ਗੁਰੂ ਪਿਆਰਿਓ ਸਾਬਰ। ਸਾਬਰ ਤੋਂ ਭਾਵ ਕੀ ਹੈ? ਸਬਰ ਸੰਤੋਖ ਜਿਹਦੇ ਵਿੱਚ ਹੈ। ਇਹ ਨਹੀਂ ਕਿ ਜੇ ਕੁਝ ਮਿਲਿਆ ਨਹੀਂ ਤਾਂ ਫਿਰ ਤਰਲੋ ਮੱਛੀ ਹੋ ਜਾਏ ਵੀ ਕਿਉਂ ਨਹੀਂ ਮਿਲਿਆ। ਨਹੀਂ, ਸਬਰ ਸੰਤੋਖ ਜਿਹੜਾ ਸਭ ਤੋਂ ਪਹਿਲਾਂ ਗੁਰੂ ਨੇ ਦਿੱਤਾ ਹੈ। ਜੇ ਸਬਰ ਹੈ ਸਿੱਖ ਕਾਹਦਾ, ਜੇ ਸਬਰ ਹੈ ਨਹੀਂ, ਜੇ ਸਬਰ ਹਿੱਲਿਆ ਪਿਆ ਤਾਂ ਸਿੱਖ ਕਹਾਉਣਾ ਵਾਜਬ ਨਹੀਂ। ਖਿਮਾ ਕਰਨੀ ਗੁਰੂ ਪਿਆਰਿਓ ਦਾਸ ਵਿੱਚ ਹੀ ਹੈ। ਸਾਬਰ ਜਿਹਦੇ ਹਿਰਦੇ ਅੰਦਰ ਗੁਰੂ ਦੀ ਕਿਰਪਾ ਅਨੁਸਾਰ ਸਬਰ ਸੰਤੋਖ ਆ ਗਿਆ। ਸਿਦਕ, ਸਿਦਕ ਹੁੰਦਾ ਭਰੋਸਾ, ਅਟਲ ਵਿਸ਼ਵਾਸ। ਜਿਹਦਾ ਆਪਣੇ ਗੁਰਦੇਵ ਤੇ ਅਟਲ ਵਿਸ਼ਵਾਸ ਹੈ, ਸਿਦਕ ਹੈ, ਭਰੋਸਾ ਹੈ। ਹੁਣ ਸਾਡੇ ਭਰੋਸੇ ਦੀ ਗੱਲ ਅਸੀਂ ਕੀ ਕਰੀਏ? ਸਾਰਿਆਂ ਨੂੰ ਪਤਾ ਹੈ ਆਪੋ ਆਪਣੇ ਹਿਰਦਿਆਂ ਦਾ, ਮੇਰੇ ਹਿਰਦੇ ਦਾ ਮੈਨੂੰ ਪਤਾ ਹੈ, ਤੁਹਾਡੇ ਹਿਰਦਿਆਂ ਦਾ ਤੁਹਾਨੂੰ ਪਤਾ ਹੈ। ਅਸੀਂ ਕਿੰਨਾ ਕੁ ਸਿਦਕ ਭਰੋਸਾ ਰੱਖਦੇ ਹਾਂ ਆਪਣੇ ਗੁਰਦੇਵ ਤੇ। ਜਦੋਂ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਫਿਰ ਸਾਡਾ ਜਿਹੜਾ ਸਿਦਕ ਹੈ ਉਹ ਵੇਖਣ ਵਾਲਾ ਹੁੰਦਾ ਵੀ ਸਿਦਕ ਹੁਣ ਕਿੱਥੇ ਹੈ। ਜੇ ਸਿਦਕ ਭਰੋਸਾ ਆਪਣੇ ਗੁਰਦੇਵ ਤੇ ਐਨ ਅਟਲ 100% ਹੈ ਤਾਂ ਭਾਵੇਂ ਘਟਨਾਵਾਂ ਵੱਡੇ ਤੋਂ ਵੱਡੀਆਂ ਹੋ ਜਾਣ, ਭਾਵੇਂ ਕੁਛ ਦਾ ਕੁਛ ਹੋ ਹੀ ਜਾਵੇ, ਜਿਸ ਸਿੱਖ ਨੂੰ ਆਪਣੇ ਗੁਰਦੇਵ ਤੇ ਅਟਲ ਨਿਸ਼ਚੈ ਭਰੋਸਾ ਹੈ, ਸਿਦਕ ਹੈ, ਵਿਸ਼ਵਾਸ ਹੈ, ਤੇ ਉਹ ਵੱਡੇ ਤੋਂ ਵੱਡੇ ਐਸੇ ਕਾਰਜ ਕਰ ਜਾਂਦਾ ਹੈ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਕੀਤੇ। ਸਾਬਰ, ਸਿਦਕ, ਸਬਰ ਵੀ ਹੈ, ਸੰਤੋਖ ਵੀ ਹੈ ਤੇ ਸਿਦਕ ਭਰੋਸਾ ਵੀ ਹੈ। ਜੇ ਭਰੋਸਾ ਸੀ ਬਾਬਾ ਦੀਪ ਸਿੰਘ ਜੀ ਦੇ ਹਿਰਦੇ ਅੰਦਰ ਐਨ ਕੁੱਟ ਕੁੱਟ ਕੇ ਭਰਿਆ ਸੀ, ਤਾਂ ਜੇ ਸਿਦਕ ਸੀ ਤਾਂ ਉਹਨਾਂ ਨੇ ਅਰਦਾਸ ਕੀਤੀ ਸ਼ਹਿਨਸ਼ਾਹ ਦੇ ਚਰਨਾਂ ਵਿੱਚ, ਤੇ ਉਸ ਅਰਦਾਸ ਦੇ ਬਲਬੂਤੇ ਤੇ ਫਿਰ ਉਹ ਸਿਦਕ ਭਰੋਸੇ ਨੂੰ ਲੈ ਕੇ ਆਪਣੇ ਮਾਰਗ ਤੇ ਚੱਲ ਪਏ ਨੇ, ਤੇ ਫਿਰ ਮਾਰਗ ਨੂੰ ਤੈਅ ਕੀਤਾ ਹੈ ਤੇ ਆਪਣੀ ਮੰਜ਼ਿਲ ਨੂੰ ਪਾਇਆ ਹੈ। ਗੁਰੂ ਪਿਆਰਿਓ ਉਹ ਕਾਹਦੇ ਕਰਕੇ? ਜੇ ਸਿਦਕ ਸੀ ਤਾਂ ਹੀ ਹੋਇਆ, ਗੱਲਾਂ ਨਾਲ ਨਹੀਂ ਹੋ ਗਿਆ, ਸਾਡੇ ਤੋਂ ਨਹੀਂ ਹੁੰਦਾ ਕੁਛ। ਅਸੀਂ ਆਪਣੇ ਅੰਦਰ ਝਾਤ ਮਾਰੀਏ ਅਸੀਂ ਕਿਹੋ ਜਿਹੇ ਹਾਂ। ਕਹਾਉਣੇ ਤਾਂ ਸਿੱਖਾਂ ਸੀ ਸਾਰੇ ਆਪਣੇ ਆਪ ਨੂੰ, ਤੇ ਪਰ ਸਾਡੇ ਅੰਦਰਲਾ ਜਿਹੜਾ ਅੰਦਰਲਾ ਇੱਕ ਹੋਮੇ ਦਾ ਪੂਰਾ ਰੂਪ ਬੈਠਾ ਹੈ ਅੰਦਰ, ਨਿੱਕੀ ਨਿੱਕੀ ਗੱਲ ਤੇ ਕਿਵੇਂ ਭੜਕਾਹਟ ਵਿੱਚ ਆਉਂਦਾ ਹੈ। ਤੇ ਪੁੱਛੋ ਤਾਂ ਸਹੀ ਜ਼ਰਾ ਉਸ ਨੂੰ ਵੀ ਸਿੱਖ ਤਾਂ ਤੂੰ ਵੀ ਹੈ, ਸਿੱਖ ਤੂੰ ਵੀ ਕਹਾਉਣਾ ਹੈ ਆਪਣੇ ਆਪ ਨੂੰ, ਕਹਾਉਣਾ ਤੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ। ਸੋ ਇਸ ਕਰਕੇ ਸਾਬਰ, ਸਿਦਕ, ਸ਼ਹੀਦ। ਸ਼ਹੀਦ ਕੌਣ ਹੁੰਦਾ ਹੈ? ਜਿਹਦੇ ਅੰਦਰ ਸ਼ਹਾਦਤ ਦਾ ਗੁਣ ਹੋਵੇ। ਸ਼ਹਾਦਤ ਕੀ ਹੁੰਦਾ ਹੈ ਗੁਰੂ ਪਿਆਰਿਓ? ਗਵਾਹੀ, ਸੱਚ ਦੀ ਗਵਾਹੀ। ਧਰਮ ਦੇ ਨਾਂ ਤੇ, ਧਰਮ ਦੇ ਮਾਰਗ ਤੇ ਇਸ ਸੰਤ ਨੇ ਜਿਹੜਾ ਮਾਰਗ ਇਖਤਿਆਰ ਕੀਤਾ ਹੈ, ਅੱਜ ਸੰਤ ਔਰ ਸਿਪਾਹੀ ਦਾ ਰੂਪ ਸੁਮੇਲ ਹੋਇਆ ਹੈ। ਸੰਤ ਵੀ ਹੈ ਤੇ ਸਿਪਾਹੀ ਵੀ ਬਣਿਆ। ਜਦੋਂ ਭਗਤੀ ਕਰਦਾ ਸੀ ਉਦੋਂ ਸੰਤ ਸੀ ਜੋ ਗੁਰੂ ਦੀ ਬਖਸ਼ਿਸ਼, ਤੇ ਅੱਜ ਜਦੋਂ ਲੋੜ ਪਈ ਹੈ ਤੇ ਅੱਜ ਫਿਰ ਸਿਪਾਹੀ ਵਾਲਾ ਵੀ ਗੁਣ ਜੋ ਗੁਰੂ ਨੇ ਬਖਸ਼ਿਸ਼ ਕੀਤਾ, ਸੰਤ ਔਰ ਸਿਪਾਹੀ। ਅੱਜ ਤਾਂ ਕਹੋ ਨਾ ਕਿਸੇ ਨੂੰ ਵੀ ਸੰਤ, ਅਖੇ ਜੀ ਸੰਤ ਨਾ ਜੀ ਕਹੋ ਕਿਸੇ ਨੂੰ, ਕਿਉਂ ਬਈ? ਅਖੇ ਜੀ ਇਹ ਸ਼ਬਦ ਤਾਂ ਗੁਰੂ ਵਾਸਤੇ ਹੈ। ਗੁਰੂ ਪਿਆਰੇ ਹੋ, ਗੁਰੂ ਵਾਸਤੇ ਜਿੱਥੇ ਹੈ ਉੱਥੇ ਹੈ, ਪਰ ਜੇ ਕਲਗੀਧਰ ਪਾਤਸ਼ਾਹ ਨੇ ਸੰਤ ਤੇ ਸਿਪਾਹੀ ਬਣਾਇਆ ਹੈ ਤਾਂ ਇਹ ਦੋਨੇ ਭਗਤੀ ਤੇ ਸ਼ਕਤੀ ਦਾ ਸੁਮੇਲ ਭਰਿਆ ਆਪਣੇ ਸਿੱਖ ਦੇ ਅੰਦਰ। ਇਹ ਦੇਖਣਾ ਪਏਗਾ ਸਾਨੂੰ ਕਿ ਅਸੀਂ ਕਿੱਥੇ ਖਲੋਤੇ ਹਾਂ, ਅਸੀਂ ਕੀ ਕਰਦੇ ਹਾਂ। ਸੰਤ ਤੇ ਸਿਪਾਹੀ ਅੱਜ ਇਖਤਿਆਰ ਹੋਇਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਈ ਵਡਭਾਗੀ ਵਿਰਲਾ ਹੀ ਇਸ ਪੌੜੀ ਤੇ ਚੜ੍ਹਦਾ ਹੈ, ਜਣਾ ਖਣਾ ਨਹੀਂ ਚੜ੍ਹ ਸਕਦਾ। ਉਹ ਕਿਹੜਾ ਹੈ? ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।
ਅੱਜ ਉਸ ਧਰਮ ਦੀ ਪੌੜੀ ਤੇ ਚੜੇ ਨੇ ਤੇ ਸ਼ਹੀਦ ਭਾਵ ਸ਼ਹਾਦਤ ਤੇ ਸੱਚ ਦੀ ਗਵਾਹੀ ਦੇ ਲਈ ਅੱਜ ਉਹ ਮੁਕਾਮ ਚੁਣਿਆ ਇਸ ਜਰਨੈਲ ਨੇ। ਸਾਬਰ ਸਿਦਕ ਸ਼ਹੀਦ ਚੌਥਾ ਹੈ ਭਰਮ। ਹੁਣ ਭਰਮ ਜਿਹੜੇ ਪਏ ਆ ਸਾਨੂੰ, ਜਿਸ ਹਿਰਦੇ ਅੰਦਰ ਭਰਮ ਪਿਆ ਗੁਰੂ ਪਿਆਰਿਓ, ਉਹ ਸ਼ਹੀਦ ਕਿਵੇਂ ਹੋ ਸਕਦਾ ਹੈ? ਭਰਮ ਕਿਹੜੇ ਹੈ ਜੇ ਇੱਕ ਹੋਵੇ ਤਾਂ ਗੱਲ ਕਰੀਏ। ਭਰਮ ਬਹੁਤ ਜ਼ਿਆਦਾ ਸਾਨੂੰ ਪਏ ਪਏ ਆ। ਭਰਮ, ਭੁਲੇਖੇ, ਵਹਿਮ, ਇਹ ਸਾਰੇ ਇਕੱਠੇ ਹੋ ਕੇ ਸਾਡੇ ਅੰਦਰ ਆਏ ਪਏ ਆ ਤੇ ਅਸੀਂ ਇਹਨਾਂ ਦੇ ਵਿੱਚ ਧਸੇ ਪਏ ਹਾਂ। ਕਿਵੇਂ? ਇਹ ਦਾਸ ਅਕਸਰ ਸੰਗਤ ਵਿੱਚ ਗੱਲਾਂ ਸਾਂਝੀਆਂ ਕਰਦਾ ਹੈ ਕਿ ਜਿੱਥੇ ਵਹਿਮ ਤੇ ਭਰਮ ਦੀ ਗੱਲ ਆਉਂਦੀ ਹੈ ਗੁਰੂ ਪਿਆਰਿਓ, ਖਿਮਾ ਕਰਨੀ ਜਦੋਂ ਵਿਚਰੀਦਾ ਨਾ ਸੰਗਤ ਵਿੱਚ ਤਾਂ ਪਤਾ ਚੱਲਦਾ ਹੈ। ਦਾਸ ਤੁਹਾਡੇ ਨਾਲ ਇੱਕ ਦੋ ਗੱਲਾਂ ਆਪਣੇ ਸਾਹਮਣੇ ਦੀਆਂ ਹੋਈਆਂ ਸਾਂਝੀਆਂ ਕਰੇਗਾ, ਵਹਿਮ ਤੇ ਭਰਮ ਦੀਆਂ ਅਕਸਰ ਦਾਸ ਸਾਂਝੀਆਂ ਕਰਦਾ। ਕਿਉਂ? ਕਿਉਂਕਿ ਅੱਜ ਨਿਘਾਰ ਆ ਰਿਹਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਦਾ 550 ਸਾਲਾ ਸ਼ਤਾਬਦੀਆਂ ਆਪਾਂ ਮਨਾ ਕੇ ਹਟੇ ਹਾਂ ਗੁਰੂ ਪਿਆਰਿਓ, ਵਹਿਮਾਂ ਭਰਮਾਂ ਤੋਂ ਸੁਚੇਤ ਕੀਤਾ ਸੀ ਬਾਬਾ ਨਾਨਕ ਜੀ ਨੇ, ਤੇ ਅੱਜ ਹਾਲਤ ਕੀ ਹੈ ਸਾਡੀ? ਅਸੀਂ ਨਿਕਲਣ ਦੀ ਬਜਾਏ ਉੱਥੇ ਦੇ ਉੱਥੇ ਖਲੋਤੇ ਹਾਂ। ਵਹਿਮ ਭਰਮ ਖਿਆਲ ਰੱਖਣਾ, ਆਪਾਂ ਉਸ ਪੰਜ ਜਿਹੜੇ ਗੁਣ ਨੇ ਉਹਨਾਂ ਦੀ ਗੱਲ ਕਰਨੀ ਆ, ਉਹਦੇ ਵਿੱਚ ਆ ਜਿਹੜੀ ਭਰਮ ਦੀ ਗੱਲ ਆਈ ਹੈ ਉਹ ਨਾਲ ਆਈ ਹੈ। ਭਰਮ ਦੀ ਗੱਲ ਕਿਹੜੀ ਹੈ ਗੁਰੂ ਪਿਆਰੋ? ਜਿਹੜੇ ਵਹਿਮ ਤੇ ਭਰਮ ਸਾਨੂੰ ਚਿਮੜੇ ਆ, ਖਾਸ ਕਰਕੇ ਖਿਮਾ ਕਰਨ ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ ਮਾਤਾਵਾਂ, ਜਦੋਂ ਗੱਲ ਵਹਿਮਾਂ ਤੇ ਭਰਮਾਂ ਦੀ ਆਉਂਦੀ ਹੈ ਉੱਥੇ ਆ ਕੇ ਅਸੀਂ ਜਕੜ ਜਾਂਦੇ ਹਾਂ ਆਪਣੇ ਆਪ ਦੇ ਅੰਦਰ। ਉਹ ਕਿਵੇਂ ਹੈ? ਮੇਰੇ ਤੇ ਇਹ ਵੀ ਗੱਲ ਆਉਂਦੀ ਹੈ, ਕਹਿਣ ਲੱਗੇ ਜੀ ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ? ਪਰ ਸੱਚਾਈ ਗੁਰੂ ਪਿਆਰੋ ਕਹਿਣੀ ਪੈਂਦੀ ਹੈ, ਉਹ ਸੱਚਾਈ ਕੀ ਹੈ? ਸਾਬਰ ਸਿਦਕ ਸ਼ਹੀਦ ਭਰਮ, ਚੌਥੀ ਗੱਲ ਭਰਮ ਦੀ ਆਈ ਹੈ। ਹੁਣ ਭਰਮ ਕਿਹੜੇ ਹੈ, ਵਹਿਮ ਕਿਹੜੇ ਹੈ? ਇਕੱਲੇ ਇਕੱਲੇ ਦੇ ਹਿਰਦੇ ਨੂੰ ਪਤਾ ਹੈ, ਸਮਾਂ ਇਹ ਹੈ ਜੀ ਆਹ ਸਮੇਂ ਨੂੰ ਆਹ ਨਹੀਂ ਜੀ ਕਰਨਾ, ਫਲਾਣਾ ਸਮਾਂ ਜੀ ਆਹ ਸਮੇਂ ਨੂੰ ਆਹ ਨਹੀਂ ਜੀ ਕਰਨਾ, ਆਹ ਸਮੇਂ ਜੀ ਏਦਾਂ ਨਹੀਂ ਕਰੀਦਾ। ਤੇ ਸਾਡੀਆਂ ਭੈਣਾਂ ਤੇ ਮਾਤਾਵਾਂ ਕਹਿੰਦੀਆਂ ਨੇ, ਤੇ ਦਿਨ ਰੱਖੇ ਹੋਏ ਨੇ ਸੁੱਖ ਨਾਲ, ਉਹ ਦਿਨ ਰੱਖੇ ਹੋਏ ਹੈ ਕਿ ਜੀ ਫਲਾਣੇ ਦਿਨ ਨੂੰ ਸਿਰ ਨਹੀਂ ਜੀ ਧੋਣਾ। ਖਿਆਲ ਕਰਿਓ ਜ਼ਰਾ, ਫਲਾਣੇ ਦਿਨ ਨੂੰ ਜੀ ਕੱਪੜੇ ਨਹੀਂ ਜੀ ਧੋਣੇ, ਫਲਾਣੇ ਦਿਨ ਨੂੰ ਜੀ ਆਹ ਨਹੀਂ ਕਰਨਾ। ਇਹ ਵਹਿਮ ਨਹੀਂ ਤੇ ਭਰਮ ਨਹੀਂ ਤੇ ਹੋਰ ਕੀ ਨੇ ਗੁਰੂ ਪਿਆਰਿਓ? ਕੀ ਸਿੱਖ ਦੀ ਜ਼ਿੰਦਗੀ ਇਹਨਾਂ ਵਿੱਚ ਵਿਚਰਨ ਦੀ ਸੀ? ਗੁਰੂ ਬਾਬਾ ਜੀ ਨੇ ਸਾਨੂੰ ਕੀ ਕਿਹਾ? ਵਹਿਮਾਂ ਭਰਮਾਂ ਨੇ ਸਾਨੂੰ ਐਸਾ ਜਕੜਿਆ ਹੋਇਆ ਹੈ ਅਸੀਂ ਨਿਕਲਦੇ ਨਹੀਂ। ਸ਼ਨੀਵਾਰ ਦਾ ਦਿਨ ਹੈ ਜੀ, ਅੱਜ ਦੇ ਦਿਨ ਜੀ ਲੋਹਾ ਨਹੀਂ ਖਰੀਦਣਾ। ਇਹ ਹੋਈਆਂ ਘਟਨਾਵਾਂ ਨੇ ਗੁਰੂ ਪਿਆਰਿਓ, ਦੋ ਘਟਨਾਵਾਂ ਤੁਹਾਡੇ ਨਾਲ ਹੋਈਆਂ ਸਾਂਝੀਆਂ ਕਰਾਂਗਾ। ਉਹ ਕਿਹੜੀਆਂ ਨੇ? ਇੱਕ ਦਫਾ ਦਾਸ, ਕਿਉਂਕਿ ਗੁਰੂ ਪਿਆਰਿਓ ਜਦੋਂ ਨੌ ਬੰਦੇ ਆ ਕੱਟਣੇ ਪੈਂਦੇ ਆ, ਕੱਟਦੇ ਆ ਆਪਾਂ ਸਾਰੇ, ਤੇ ਇੱਕ ਮੇਰੀ ਭੈਣ ਆਈ, ਉਹ ਕਹਿਣ ਲੱਗੀ ਵੀ ਤੈਨੂੰ ਪਤਾ ਹੈ ਵੀ ਅੱਜ ਦਿਨ ਕਿਹੜਾ? ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ, ਉਦੋਂ ਛੋਟਾ ਹੁੰਦਾ ਸੀ, ਛੋਟਾ ਤਾਂ ਚਲੋ ਹੁਣ ਵੀ ਆ, ਖਿਮਾ ਕਰਨੀ। ਕਹਿਣ ਤੋਂ ਭਾਵ ਉਹ ਕਹਿਣ ਲੱਗੀ, ਭੈਣ ਕਹਿਣ ਲੱਗੀ ਬੇ ਅੱਜ ਦੇ ਦਿਨ ਨੌ ਨਹੀਂ ਕੱਟੀ ਦੇ। ਕਿਉਂ? ਕਹਿਣ ਲੱਗੇ ਤੈਨੂੰ ਪਤਾ ਨਹੀਂ ਅੱਜ ਫਲਾਣਾ ਦਿਨ ਹੈ, ਫਲਾਣੇ ਦਿਨ ਨੂੰ ਨੌ ਨਹੀਂ ਕੱਟੀ ਦੇ। ਵਾਹਿਗੁਰੂ ਕਿਰਪਾ ਕਰੇ ਤੇ ਅਸੀਂ ਨੌ ਕੱਟਣ ਵਾਸਤੇ ਵੀ ਦਿਨ ਮੁਕਰਰ ਕਰ ਰਹੇ। ਫਿਰ ਉਸ ਤੋਂ ਅੱਗੇ ਇੱਕ ਬੀਬੀ ਕਿਸੇ ਕਾਰਜ ਵਸ ਆਪਣੇ ਪਤੀ ਨਾਲ ਜਾਣ ਲੱਗੀ ਹੈ ਤੇ ਉਹ ਵਹੀਕਲ ਤੋਂ ਥੱਲੇ ਉਤਰ ਗਈ ਹੈ, ਪੁੱਛਿਆ ਵੀ ਭਾਈ ਕੀ ਗੱਲ ਹੋ ਗਈ ਹੈ? ਕਹਿਣ ਲੱਗੇ ਜੀ ਜਾਣਾ ਸੀ ਕਿਸੇ ਪਾਸੇ ਨੂੰ ਤੇ ਹੁਣ ਰੁਕ ਗਏ ਹਾਂ। ਕਿਉਂ ਰੁਕ ਗਏ ਭਾਈ? ਕਹਿਣ ਲੱਗੇ ਜੀ ਅੱਗਿਓਂ ਇੱਕ ਬੀਬੀ ਆਪਣੇ ਸਿਰ 'ਤੇ
ਲੱਕੜਾਂ ਦਾ ਭਾਰ ਲੈ ਕੇ ਆਉਂਦੀ ਹੈ, ਉਹਨੂੰ ਵੇਖ ਕੇ ਉਤਰ ਗਏ ਵੀ ਕੀ ਗੱਲ ਹੋ ਗਈ ਹੈ। ਕਹਿਣ ਲੱਗੇ ਜੀ ਮਾੜਾ ਹੁੰਦਾ ਚੰਗਾ ਨਹੀਂ ਹੁੰਦਾ, ਕਿਉਂ ਬਈ ਉਹਦਾ ਗਰੀਬਣੀ ਦਾ ਕਸੂਰ ਕੀ ਹੋ ਗਿਆ ਜੇ ਉਹ ਆਪਣੇ ਚੁੱਲ੍ਹੇ ਚੌਂਕੇ ਦਾ ਫਿਕਰ ਕਰਕੇ ਲੱਕੜਾਂ ਇਕੱਠੀਆਂ ਕਰਕੇ ਜਾਂਦੀ ਹੈ ਤਾਂ ਉਹਦਾ ਵਿਚਾਰੀ ਗਰੀਬਣੀ ਦਾ ਕਸੂਰ ਕੀ ਹੋ ਗਿਆ, ਉਹਨੂੰ ਦੇਖ ਕੇ ਬਦਸ਼ਗਨ ਕਿਉਂ ਹੋ ਗਿਆ ਸਾਡੇ ਮਨਾਂ 'ਚ? ਇਹ ਹਾਲਤ ਹੈ ਸਾਡੀ ਤੇ ਕਹਾਉਂਦੇ ਅਸੀਂ ਸਿੱਖਾਂ ਤੇ ਮਨਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦਾ ਸ਼ਹਾਦਤ ਦਾ ਦਿਹਾੜਾ। ਗੁਰੂ ਪਿਆਰਿਓ ਸ਼ਹੀਦ ਕੌਣ ਹੋ ਸਕਦਾ ਹੈ? ਆਪਾਂ ਉਹੀ ਗੱਲਾਂ ਸਾਂਝੀਆਂ ਕਰ ਰਹੇ ਹਾਂ, ਸਾਬਰ ਸਿਦਕ ਸ਼ਹੀਦ ਭਰਮ, ਜਿਹਦੇ ਹਿਰਦੇ ਵਿੱਚ ਭਰਮ ਹੋਵੇ ਕਿਸੇ ਵੀ ਪ੍ਰਕਾਰ ਦਾ ਉਹ ਸ਼ਹੀਦ ਨਹੀਂ ਹੋ ਸਕਦਾ। ਭਰਮ ਤੇ ਭਾਉ, ਪੰਜਵੀਂ ਗੱਲ ਹੈਗੀ ਭਾਉ, ਭਾਵ ਡਰਦਾ ਹੈ। ਜਿਹਦੇ ਹਿਰਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਡਰ ਹੋਵੇ, ਉਹ ਡਰ ਦੇ ਮੁਕਾਬਲੇ ਦੇ ਵਿੱਚ ਜੇ ਉਹਦੇ ਹਿਰਦੇ 'ਚ ਡਰ ਬੈਠਾ, ਹਿਰਦੇ 'ਚ ਡਰ ਬੈਠਾ ਕਿਸੇ ਵੀ ਪ੍ਰਕਾਰ ਦਾ, ਡਰ ਇੱਕ ਪ੍ਰਕਾਰ ਦਾ ਨਹੀਂ ਬਹੁਤ ਪ੍ਰਕਾਰ ਦਾ ਗੁਰੂ ਪਿਆਰੇ, ਉਹ ਜੇ ਡਰ ਹਿਰਦੇ 'ਚ ਬੈਠਾ ਤਾਂ ਉਹ ਡਰ ਤੋਂ ਡਰਦਾ ਹੋਇਆ ਸ਼ਹੀਦ ਨਹੀਂ ਹੋ ਸਕਦਾ। ਇਹ ਪੰਜ ਗੁਣ ਉਹਦੇ ਵਿੱਚ ਜਿਹਦੇ ਵਿੱਚ ਵੀ ਹੋਣ ਉਹ ਸ਼ਹੀਦ ਹੋ ਸਕਦਾ। ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ ਆਪਾਂ ਸ਼ਹਾਦਤ ਦਾ ਦਿਹਾੜਾ ਮਨਾ ਰਹੇ ਹਾਂ। ਗੁਰੂ ਪਿਆਰਿਓ ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਇਹ ਪੰਜ ਗੁਣ ਉਹਨਾਂ ਵਿੱਚ ਸਨ, ਤਾਂ ਕਰਕੇ ਉਹਨਾਂ ਨੇ ਇਹ ਸ਼ਹਾਦਤ ਦਾ ਜਾਮ ਪੀਤਾ। ਆਪਣੀ ਅਰਦਾਸ ਕਰਕੇ ਜਿਹੜੇ ਮੁਕਾਮ ਤੇ ਉਹ ਚੱਲੇ ਉਹ ਆਪਣੇ ਗੁਰੂ ਦੀ ਕਿਰਪਾ ਅਨੁਸਾਰ ਆਪਣੀ ਮੰਜ਼ਿਲ ਵੱਲ ਵੱਧਦੇ ਹੋਏ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰਕਰਮਾਂ ਵਿੱਚ ਆਪਣਾ ਸੀਸ ਭੇਟ ਕਰਕੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀ ਜੈ ਸਿਰ ਦੀ ਜੈ ਕਾਣ ਨਾ ਕੀਜੈ, ਇਹਨਾਂ ਬੋਲਾਂ ਨੂੰ ਪਗਾਉਂਦੇ ਹੋਏ ਫੁੱਲ ਚੜਾਉਂਦੇ ਹੋਏ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕੀਤਾ ਤੇ ਸ਼ਹਾਦਤ ਦਾ ਜਾਮ ਪੀਤਾ। ਖਿਮਾ ਕਰਨੀ ਗੁਰੂ ਪਿਆਰਿਓ ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਖਿਮਾ ਕਰਨੀ ਤੇ ਦਾਸ ਉਹੀ ਬੇਨਤੀ ਆਪ ਜੀ ਨੂੰ ਕਰਦਾ ਹੈ ਕਿ ਗੁਰੂ ਪਿਆਰਿਓ ਫਤਿਹ ਦਾ ਜਵਾਬ ਚੜ੍ਹਦੀ ਕਲਾ ਵਿੱਚ ਫਤਿਹ ਵਿੱਚ ਦਿਆ ਕਰੋ ਤਾਂ ਕਿ ਆਪਾਂ ਜਿਹੜੀਆਂ ਪੰਜ ਸਜਾਵਾਂ ਸੁਣੀਆਂ ਹੈ ਉਹਨਾਂ ਸਜਾਵਾਂ ਦੇ ਕਿਤੇ ਆਪਾਂ ਹੱਕਦਾਰ ਨਾ ਹੋ ਜਾਈਏ। ਬੁਲਾਓ ਜੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।